ਸ਼ਿਵ ਕੁਮਾਰ ਬਟਾਲਵੀ ਦੁਆਰਾ ਲਿਖੇ ਮਹਾਕਾਵ ਲੂਣਾ ਦਾ ਦੂਜਾ ਅੰਕ ਰਾਜੇ ਵਰਮਨ ਦੇ ਜਨਮ ਦਿਵਸ ਦਾ ਉਤਸਵ ਸਮਾਪਤ ਹੋਣ ਉਪਰੰਤ ਉਸ ਤੋਂ ਅਗਲੇ ਦਿਨ ਰਾਜਾ ਸਲਵਾਨ ਤੇ ਰਾਜਾ ਵਰਮਨ ਆਪਸ ਵਿੱਚ ਬੈਠੇ ਗੱਲਾਂ ਕਰ ਰਹੇ ਹਨ ਸਲਵਾਨ ਕੱਲ ਦਾ ਦਿਉ ਵੀ ਕੈਸਾ ਦਿਉ ਸੀ ਕੈਸੀ ਸੀ ਉਸ ਦੀ ਖੁਸ਼ਬੂਈ ਆਪਣੀਆਂ ਆਪ ਗੁੜਾਈਆਂ ਚੁੰਮਦੀ ਪਰ ਜੋ ਬਨ ਵਿੱਚ ਨਾਰ ਜਿਓ ਕੋਈ ਪਰ ਅੱਜ ਦਾ ਦਿਓ ਕੈਸਾ ਦਿਓ ਹੈ ਕੈਸੀ ਹੈ ਇਸ ਦੀ ਖੁਸ਼ਬੂਈ ਰਾਤ ਉਣੀਂਦਾ ਭੋਗਣ ਪਿੱਛੋਂ ਜਿਵੇਂ ਵੇਸਵਾ ਸੁੱਤੀ ਕੋਈ ਵਰਮਨ ਹਾਂ ਮਿੱਤਰ ਕੁਝ ਦਿਓ ਹੁੰਦੇ ਨੇ ਮੱਥੇ ਜਿਨ੍ਹਾਂ ਦਾ ਸੂਰਜ ਕੋਈ ਜੂਨ ਨਾ ਧੁੱਪੀ ਹੁੰਦਿਆਂ ਵੀ ਪਰ ਕਦੇ ਜਿਨ੍ਹਾਂ ਦੀ ਧੁੱਪ ਨਾ ਮੋਈ ਉੰਜ ਤਾਂ ਹਰ ਦਿਓ ਮਹਿਕ ਵਹਿਉਣਾ ਕੋਈ ਕੋਈ ਪਰ ਦੇਵੇ ਖੁਸ਼ਬੋਈ ਜਿਹੜੇ ਦਿਉ ਦਾ ਤਨ ਮਹਿਕੀਲਾ ਸੋਈਓ ਸਾਡੀ ਉਮਰਾਂ ਹੋਈ ਹੇ ਰਾਜਨ ਹੇ ਯੋਦੇ ਸੂਰੇ ਪਰ ਐਸੀ ਕੀ ਬਾਤ ਹੈ ਹੋਈ ਕੱਲ ਦੇ ਦਿਉ ਤੋਂ ਅੱਜ ਦੇ ਦਿਉ ਤੱਕ ਸਹਿ ਜਨਮਾਂ ਦੀ ਦੂਰੀ ਹੋਈ ਸਲਵਾਨ ਹੇ ਮੇਰੇ ਮਿੱਤਰ ਮੀਤ ਪਿਆਰੇ ਹੇ ਚੰਬਿਆੜ ਦੇਸ਼ ਦੇ ਰਾਜੇ ਸੁੱਤਾ ਸੂਰਜ ਕੌਣ ਜਗਾਵੇ ਜੇ ਕੋਈ ਕੱਲ ਦਾ ਸੂਰਜ ਮੋੜੇ ਉ ਮੇਰੇ ਸਭ ਸੂਰਜ ਖਾਵੇ ਜਿਉਂ-ਜਿਉਂ ਕੋਈ ਸੂਰਜ ਬਣਦਾ ਕੱਚੀ ਅੱਗ ਦੀ ਉਮਰ ਹੰਡਾਵੇ ਕਿੰਜ ਬੋਲਾਂ ਕੀ ਬਾਤ ਕਰਾਂ ਮੈਂ ਜੀਵ ਮੇਰੀ ਨੂੰ ਲੱਜਿਆ ਆਵੇ ਜੇ ਲੱਜਿਆ ਨੂੰ ਅੰਦਰ ਰੱਖਦਾ ਅੰਦਰ ਮੇਰਾ ਤੁਖ-ਤੁਖ ਜਾਵੇ ਜੇ ਲੱਜਿਆ ਨੂੰ ਬਾਹਰ ਰੱਖਦਾ ਮੇਰਾ ਸੂਰਜ ਮਰਦਾ ਜਾਵੇ ਮੇਥੋਂ ਤੁੱਪ ਫੜੀ ਨਾ ਜਾਵੇ ਵਰਮਨ ਸੁਣ ਸੱਜਣ ਸੁਣ ਮਿੱਤਰ ਯੋਦੇ ਹਰ ਮੱਥੇ ਵਿੱਚ ਸੂਰਜ ਹੋਵੇ ਹਰ ਤੁੱਪ ਗਰਭਬਤੀ ਹੈ ਤੁਰ ਤੋਂ ਉਸ ਦੀ ਕੋਖ ਵਿੱਚ ਸਾਇਆ ਰਹੇ ਉਸ ਦੀ ਤੁੱਪ ਕਦੇ ਨਾ ਮਰਦੀ ਜੀਦਾ ਕੋਈ ਪਰਸ਼ਾਮਾ ਹੋਵੇ ਜੇ ਤੇਰੀ ਤੁੱਪ ਦਾ ਪਰਸ਼ਾਮਾ ਜੀਵ ਤੇਰੀ ਤੇ ਆਣ ਖਲੋਵੇ ਤਾਂ ਸੰਭਵ ਹੈ ਤੇਰੀ ਤੁੱਪ ਵੀ ਤੇਥੋਂ ਬੇਮੁਖ ਕਦੀ ਨਾ ਹੋਵੇ ਤੁੱਪ ਤਾਂ ਮਰਦੀ ਹੈ ਉਸ ਵੇਲੇ ਜਦ ਕੋਈ ਛਾਂ ਵਿੱਚ ਆਣ ਖਲੋਵੇ ਜਾਂ ਨੈਣਾ ਵਿੱਚ ਨੀਂਦਰ ਹੋਵੇ ਸਲਵਾਨ ਹਾਂ ਸੱਜਣ ਮੈਨੂੰ ਨੀਂਦ ਆ ਗਈ ਹਾਂ ਸੱਜਣ ਮੈਂ ਸੋਣਾ ਚਾਹੁੰਦਾ ਦੈਨ ਦੀਵੀ ਪਰ ਸਿਖਰ ਦੁਪਹਿਰੇ ਸੂਰਜ ਕਿਤੇ ਬਚਾਉਣਾ ਚਾਹੁੰਦਾ ਹਰ ਦਿਉ ਮੇਰੀ ਨੀਂਦ ਦਾ ਪਿੰਡਾ ਅਗਨ ਸਰਪਣੀ ਨੇ ਡੰਗਿਆ ਹੈ ਹਰ ਦਿਉ ਮੇਰਾ ਪਰ ਅੰਗ ਸ਼ੋ ਪਾ ਕੇ ਹੋਈ ਗਰਬਤੀ ਦੇ ਵਾਂਗਣ ਲੱਜਿਆ ਸੰਗ ਭਿੱਜਿਆ ਲੰਗਿਆ ਹੈ ਹਰ ਦਿਉ ਮੇਰਾ ਸਮੇ ਦੀ ਸੁੱਕੀ ਸੂਲੀ ਉੱਪਰ ਸੂਤਕ ਰੋਤ ਤੋਂ ਹੀ ਟੰਗਿਆ ਹੈ ਹਾਂ ਹਾਂ ਸੱਜਣ ਮੈਂ ਕਹਿੰਦਾ ਮੈਂ ਜਗਰਾਤੇ ਦਾ ਮਾਰੂ ਥਲ ਲੰਗਿਆ ਹੈ ਥੱਕ ਟੁੱਟ ਕੇ ਅੱਜ ਜੀਵ ਮੇਰੀ ਨੇ ਨੀਂਦਰ ਦਾ ਇੱਕ ਘੁੱਟ ਮੰਗਿਆ ਹੈ ਹਾਂ ਸੱਜਣ ਮੈਨੂੰ ਨੀਂਦ ਆ ਗਈ ਹਾਂ ਸੱਜਣ ਮੈਂ ਸੋਣਾ ਚਾਹੁੰਦਾ ਹਾਂ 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 ਮੈਂ ਹੁਣ ਸੋਣਾ ਚਾਹੁੰਦਾ ਆਪਣੇ ਪਰਸ਼ਾਵੇਂ ਦੀ ਛਾਵੇਂ ਮੇਰੇ ਪਰਸ਼ਾਵੇਂ ਦੇ ਭਾਵੇਂ ਪੱਤਰ ਟਾਵੇਂ ਟਾਵੇਂ ਮੇਰੇ ਪਰਛਾਵੇਂ ਦੀ ਛਾਵੇਂ ਕੋਈ ਪੰਛੀ ਨਾ ਗਾਵੇ ਮੇਰੇ ਪਰਛਾਵੇਂ ਨੂੰ ਭਾਵੇਂ ਤੂੰ ਵੀ ਅੰਗ ਨਾ ਲਾਵੇਂ ਪਰ ਮੈਂ ਫਿਰ ਵੀ ਸੋਣਾ ਚਾਹੁੰਦਾ ਆਪਣੀ ਧੁੱਪ ਦੀ ਛਾਵੇਂ ਹਾਂ ਸਜਣ ਸਭ ਆਪਣੀ ਧੁੱਪ ਨੂੰ ਧੁੱਪਿਓਂ ਛਾਵੇਂ ਕਰਦੇ ਆਪਣੀ ਧੁੱਪ ਦਾ ਆਪਣੇ ਹੱਥੀਂ چیر ਹਰਨ ਨੇ ਕਰਦੇ ਦਿਉ ਦੇ ਗਜ ਉਮਰ ਦਾ ਕੱਪੜਾ ਮਿੰਣ ਮਿੰਣ ਸਾਰੇ ਮਰਦੇ ਸਭੇ ਛਾਂ ਦੇ ਜਾਲ ਵਿਛਾ ਕੇ ਨਿੰਦਰਾਏ ਪਲ ਫੜਦੇ ਨਿੰਦਰਾਏ ਹਾਂ ਸਾਰੇ ਜੰਮ ਦੇ ਨਿੰਦਰਾਏ ਹਾਂ ਸਾਰੇ ਮਰਦੇ ਵਰਮਨ ਠੀਕ ਅਸੀਂ ਹਾਂ ਸਭ ਨਿੰਦਰਾਏ ਸਭ ਓਣੀਂਦੀ ਜੂਨੇ ਆਏ ਅਗਨ ਬ੍ਰਿਛ ਲੁੰਜੇ ਬੇਪੱtre ਸਭਨਾ ਆਪਣੀ ਨੀਂਦਰ ਖਾਤਰ ਦੇਹਾਂ ਦੀ ਵਲਗਣ ਵਿੱਚ ਲਾਏ ਤੇ ਉਸ ਥੱਲੇ ਪੱਟ ਵਿਸ਼ਾਏ ਫਿਰ ਵੀ ਸਾਨੂੰ ਨੀਂਦ ਨਾ ਆਏ ਸਾਡੀ ਛਾਂ ਨੂੰ ਸਾਡੀ ਧੁੱਪ ਹੀ ਕਈ ਵਾਰੀ ਨਾ ਅੰਗ ਸ਼ੁਹਾਏ ਪਰ ਮਿੱਤਰ ਹੈ ਮੇਰੇ ਸੱਜਣ ਜੀਬ ਤੇਰੀ ਕੋਈ ਬਾਤ ਤਾਂ ਪਾਏ ਬੋਲ ਕੋ ਲੈਣੇ ਨੀਂਦਰ ਵਾਲੇ ਕਿਉਂ ਤੇਰੇ ਹੋਠਾਂ ਤੇ ਆਏ ਸਲਵਾਨ ਕੀ ਪਾਵਾਂ ਮੈਂ ਬਾਤ ਪਿਆਰੇ ਜਿਨ੍ਹਾਂ ਖੋਹਾਂ ਦੇ ਪਾਣੀ ਖਾਰੇ ਕਦੇ ਨਾ ਪਨਗਟ ਬੰਨ ਵਿਚਾਰੇ ਵਰਮਨ ਆਖਰ ਐਸਾ ਦੁੱਖ ਵੀ ਕੀ ਹੈ ਦੁੱਖ ਤਾਂ ਪੰਛੀ ਉੱਡਣ ਹਾਰੇ ਅੱਜ ਇਸ ਟਾਰੇ ਕੱਲ ਉਸ ਟਾਰੇ ਸਲਵਾਨ ਸੁਣ ਸੱਜਣ ਤਾਂ ਬਾਤ ਸੁਣਾਦਾ ਦੁੱਖਾਂ ਵਾਲੀ ਅੱਗ ਜੜਾਉਂਦਾ ਅੱਗ ਨੂੰ ਆਪਣੀ ਜੀਵ ਸ਼ੋਹਾਂ ਦਾ ਬੀਤ ਗਏ ਨੂੰ ਵਾਜ ਮਾਰ ਕੇ ਮੋਏ ਸੂਰਜ ਮੋੜ ਲਿਆਉਂਦਾ ਆਪਣੀ ਤੁੱਪ ਦਾ ਨਗਰ ਬਖਾਉਂਦਾ ਮੈਂ ਜੋ ਤੁੱਪ ਵਿਹਾਜੀ ਰੰਗ ਵੀ ਹੋਣੀ ਸੀ ਅੱਗ ਚੌਦਲ ਦੇ ਚੁੱਲ੍ਹੇ ਸੇਕੋ ਊਣੀ ਸੀ ਪੂਰਨ ਦੀ ਮਾਂ ਇਛਰਾ ਰੂਪ ਵੀ ਹੋਣੀ ਸੀ ਅੱਗ ਦੀ ਸੱਪਣੀ ਪਰ ਮੇਰੇ ਘਰ ਸੋਣੀ ਸੀ ਅਗਦੀ ਸੱਪਣੀ ਜਦ ਵਿੜੇ ਵਿੱਚ ਆਣ ਵੜੀ ਲੱਖ ਬਚਾਇਆ ਆਪਾ ਪਰ ਉਹ ਰੋਜ਼ ਲੜੀ ਨਸ਼ਾ ਜਿਹਾ ਨੇ ਤਾਇਆ ਪਰ ਨਾ ਵਿਸ਼ ਚੜੀ ਨਾਰ ਮੇਰੇ ਅੰਦਰ ਦੀ ਉਸ ਤੋਂ ਨਹੀਂ ਮਰੀ ਅਣ ਚਾਹਿਆ ਵੀ ਢੰਗਾ ਦੀ ਪਰ ਪੀੜ ਜਰੀ ਮੇਥੋਂ ਸੁਪਨੇ ਦੀ ਸੱਪਣੀ ਨਾ ਗਈ ਫੜੀ ਮੇਰੇ ਸੁਪਨੇ ਦੀ ਸੱਪਣੀ ਜ਼ਹਿਰੀਲੀ ਸੀ ਉਗਦੇ دیਉਂ ਦੇ ਰੰਗਾਂ ਵਾਂਗ ਰੰਗੀਲੀ ਸੀ ਮਧਰਾ ਦੀ ਭਰੀ ਕਟੋਰੀ ਵਾਂਗ ਨਸ਼ੇਲੀ ਸੀ ਨਿਰੀ ਸੀ ਅਗ ਦੀ ਲਾਟ ਬੜੀ ਚਮਕੀਲੀ ਸੀ ਮੈਂ ਚਾਇਆ ਸੁਪਨੇ ਦੀ ਸੱਪਣੀ ਮਾਰਦਿਆਂ ਮੈਂ ਚਾਇਆ ਕਿ ਉਸ ਦਾ ਰੂਪ ਵਿਸਾਰਦਿਆਂ ਸੋਚਾਂ ਵਾਲੀ ਅੱਡੀ ਨਤਾੜਦਿਆਂ ਅਗ ਦੀ ਸੱਪਣੀ ਖਾਤਰ ਸੁਪਨਾ ਸਾੜਦਿਆਂ ਪਰ ਸੁਪਨੇ ਦੀ ਸੱਪਣੀ ਮੈਥੋਂ ਨਹੀਂ ਮਰੀ ਜਿਉਂ-ਜਿਉਂ ਮਾਰੇ ਮੰਤਰ ਤਿਆ ਤਿਆ ਹੋਰ ਲੜੀ ਇਸੇ ਦੁੱਖ ਸੰਗ ਲੜਦੇ ਮੇਰੀ ਧੁੱਪ ਟਲੀ ਕਈ ਵਾਰੀ ਮੈਂ ਚਾਇਆ ਰਿਸ਼ਤਾ ਤੋੜਦਿਆਂ ਅੱਗ ਦੀ ਸੱਪਣੀ ਬਾਬਲ ਦੇ ਕਰ ਮੋੜਦਿਆਂ ਤੇ ਆਪੇ ਨੂੰ ਸੁੰਨਾ ਦੇ ਸੰਗ ਜੋੜਦਿਆਂ ਪਰ ਹਰ ਸੱਪਣੀ ਦਾ ਬਾਬਲ નિર્ਦੋਸ਼ਾ ਹੈ ਹਰ ਧੀ ਦਾ ਰੰਗ ਹਰ ਬਾਬਲ ਲਈ ਕੋਸਾ ਹੈ ਹਰ ਧੀ ਹਰ ਬਾਬਲ ਦੀ ਪੱਗ ਦਾ ਟੋਟਾ ਹੈ ਇਸ ਦੇਸ਼ ਦੀ ਹਰ ਧੀ ਦਾ ਮਸਤਕ ਖੋਟਾ ਹੈ ਇਹੋ ਗੱਲਾਂ ਕਰਦੀ ਉਮਰਾ ਤੁਰ ਹੀ ਗਈ ਗੀਟੇ ਵਾਂਗਣ ਹੱਠ ਦੀ ਨਦੀਏ ਰੁੜੀ ਗਈ ਹਰ ਇੱਕ ਚਾਹ ਦੀ ਨੁੱਕਰ ਆਖਰ ਭੁਰੀ ਗਈ ਜਿੱਤ ਵੱਲ ਮੁੜ ਗਿਆ ਪਾਣੀ ਉੱਤ ਵੱਲ ਮੁੜੀ ਗਈ ਸੁਪਨੇ ਦੀ ਸਪਣੀ ਦਾ ਸੁਪਨਾ ਟੁੱਟ ਗਿਆ ਮੇਥੋਂ ਮੇਰਾ ਬੜ ਦਾ ਸੂਰਜ ਖੁੱਸ ਗਿਆ ਫੁੱਲ ਮੇਰੇ ਬਾਗਾਂ ਦਾ ਸੂਹਾ ਬੁੱਸ ਗਿਆ ਮੈਂ ਆਪਣੇ ਹੀ ਪਰਸ਼ਾਵੇਂ ਸੰਗ ਰਸ ਗਿਆ ਮੈਂ ਸੂਰਜ ਸਾਂ ਰਕੜਖ ਦੀ ਜੂਨ ਹੰਡਾਈ ਅੱਗ ਦੀ ਸਪਣੀ ਨੂੰ ਪਰ ਦੁੱਖ ਦੀ ਮਹਿਕ ਨਾ ਆਈ ਮੈਂ ਵੀ वेदना ਦੀ ਉਸ ਅੱਗੇ ਬਾਤ ਨਾ ਪਾਈ ਸੌਂ ਰਹੀ ਮੇਰੀ ਚੰਦਨ ਦੇ ਸੰਗ ਦੇ ਚਪਕਾਈ ਮੈਂ ਜਾਗਾ ਉਸ ਨੀਂਦਰ ਆਈ ਰੁੱਖ ਨੇ ਪੱਤਰੇ ਨੀਂਦਰ ਦੇ ਨੂੰ ਫੁੱਲ ਆ ਲੱਗਾ ਨੀਂਦਰ ਵਾਲਾ ਰੁਖੜਾ ਮੈਨੂੰ ਹਰਿਆ ਲੱਗਾ ਅੱਗ ਦੀ ਸਪਣੀ ਦੀ ਕੁਖੋਂ ਮੈਨੂੰ ਸੂਰਜ ਲੱਭਾ ਨਿਰਲੋਆ ਮੇਰਾ ਜੀਵਨ ਮੈਨੂੰ ਜਵਾਲਾ ਲੱਗਾ ਪਰ ਉਹ ਸੂਰਜ ਮੇਰੇ ਮੱਥੇ ਕਦੇ ਨਾ ਲੱਗਾ 18 ਵਰੇ ਲਈ ਉਹਦੀ ਲੋ ਨੂੰ ਜੰਦਰਾ ਵੱਜਾ ਮੇਰਾ ਪੁੱਤਰ ਪੂਰਨ ਮੈਨੂੰ ਕਦੇ ਨਾ ਲੱਭਾ ਮੈਂ ਮੁੜ ਛਾਂ ਦੀ ਜੂਨ ਹੰਡਾਉਂਦਾ ਸੋਚਣ ਲੱਗਾ ਨੋਹਾ ਦੇ ਸੰਗ ਗਮ ਦੀਆਂ ਕਬਰਾਂ ਖੋਦਣ ਲੱਗਾ ਕਰਮਾਂ ਦੀ ਕਾਲਖ ਨੂੰ ਮਰਮਰ ਭੋਗਣ ਲੱਗਾ ਸੋਚਣ ਲੱਗਾ ਕਿ ਧਰਤੀ ਤੇ ਜੂਨ ਹੰਡਾਉਣੀ ਅੱਗ ਦੀ ਨਦੀਆਂ ਜਿਉ ਬੋਕਾਂ થી ਪੀਣਾ ਪਾਣੀ ਕੁਝ ਪੀਣਾ ਕੁਝ ਕਿਰ ਜਾਣਾ ਰਸ ਵਿਰਲਾ ਥਾਣੀ ਆ ਤ੍ਰਿਪਤੀ ਤੇ ਲੱਜਿਆ ਦੇ ਕਾਲੇ ਕਮਰੇ ਵਿੱਚ ਇੱਕ ਦੂਜੇ ਦੇ ਅੰਗ ਵਲਸ ਕੇ ਅਗਨੀ ਖਾਣੀ ਜਿਉ ਸੂਰਾਂ ਦੀ ਫਿਰਦੀ ਟਾਣੀ ਵਰਮਨ ਹਾਂ ਮਿੱਤਰ ਤੂੰ ਸੱਚ ਕਹਿੰਦਾ ਹੈ ਅੱਗ ਬਿਨ ਅੱਗ ਦੀ ਉਮਰ ਹੰਡਾਉਣੀ ਜਿਉ ਜੀਵੇ ਮੱਛੀ ਬਿਨ ਪਾਣੀ ਹਰ ਬੱਲਣ ਨੂੰ ਅੱਗ ਬਣਨ ਲਈ ਪੈਂਦੀ ਹੀ ਹੈ ਅਗਨੀਖਾਣੀ ਉਂਝ ਤਾਂ ਹਰ ਅਗ ਅਗ ਹੁੰਦੀ ਹੈ ਚੁੱਲ੍ਹੇ ਬਲੇ ਜਾਂ ਮੜੀ ਮਸਾਣੀ ਪਰ ਜੋ ਅਗ ਨਾਲ ਲਾਂਬੋ ਬਣਦੀ ਉਹ ਅਗ ਹੁੰਦੀ ਦਰਦ ਰੰਜਾਉਣੀ ਜੇ ਇਛਰਾ ਵੀ ਕੱਚੀ ਅਗ ਸੀ ਤਾਂ ਸੀ ਫੂਕਾਂ ਨਾਲ ਮਗਾਉਣੀ ਜਾਂ ਉਸ ਤੇ ਪਾ ਦੇਂਦਾ ਪਾਣੀ ਹੱਡਾਂ ਤਾਈਂ ਕੋਣ ਹੁੰਦੀ ਹੈ ਦੋ ਚਿੱਤੀ ਦੀ ਜੂਨ ਹੰਡਾਉਣੀ ਉਂਝ ਤਾਂ ਮਿੱਤਰ ਮਿੱਠ ਪਿਆਰੇ ਹਰ ਕੋਈ ਕੱਚੀ ਅੱਗ ਨੂੰ ਖਾਵੇ ਬਲ ਦੀ ਅੱਗ ਨੂੰ ਵੀ ਹਰ ਕੋਈ ਕੱਚੀ ਕਹਿ ਕੇ ਉਮਰ ਲੰਗਾਵੇ ਹਰ ਬਲ ਦੀ ਅੱਗ ਚੁੰਮਣ ਪਿੱਛੋਂ ਕੱਚੀ ਅੱਗ ਦਾ ਰੂਪ ਬਟਾਵੇ ਸੁਪਨੇ ਦੀ ਸੱਪਣੀ ਵੀ ਇੱਕ ਦਿਨ ਅੱਗ ਦੀ ਸੱਪਣੀ ਹੀ ਬਣ ਜਾਵੇ ਸਲਵਾਨ ਸੁਪਨੇ ਤੇ ਅੱਗ ਦੀ ਸੱਪਣੀ ਵਿੱਚ ਮੇਰੇ ਮਿੱਤਰ ਅੰਤਰ ਹੁੰਦਾ ਹੈ ਅੱਗ ਦੀ ਸੱਪਣੀ ਸਦਾ ਪਾਲਤੂ ਉਸ ਦਾ ਹੱਥ ਵਿੱਚ ਮੰਤਰ ਹੁੰਦਾ ਹੈ ਜੇ ਸੁਪਨੇ ਦੀ ਸੱਪਣੀ ਡੰਗੇ ਉਸ ਦਾ ਅੰਤ ਭਿਆੰਕਰ ਹੁੰਦਾ ਹੈ ਅੱਗ ਦੀ ਸੱਪਣੀ ਜੇ ਹੈ ਸ਼ੋਲਾ ਤਾਂ ਉਹ ਇੱਕ ਬਸੰਤਰ ਹੁੰਦਾ ਹੈ ਅਗਨ ਸਰਪਣੀ ਜਿਉਂਦਾ ਸੱਚ ਹੈ ਚੇਤਨ ਦੇ ਦਾ ਕੰਕਰ ਹੁੰਦਾ ਹੈ ਸੁਪਨਾ ਸਰਪਣੀ ਝੂਠ ਨਰਾਰਥਕ ਸੁਪਨੇ ਦਾ ਇੱਕ ਜੰਤਰ ਹੁੰਦਾ ਹੈ ਵਰਮਨ ਸੱਜਣ ਦੋਸਤ ਬਹਾਦਰ ਬੰਦੇ ਸੁਪਨੇ ਤੋਂ ਕੋਈ ਸੱਚ ਕੀ ਮੰਗੇ ਸਾਡੀ ਉਮਰਾਂ ਤਾਂ ਲੰਘ ਜਾਏ ਪਰ ਸੁਪਨੇ ਦੀ ਔਦ ਨ ਲੰਗੇ ਇਹ ਸਾਡੇ ਤੁਰ ਅੰਦਰ ਕਿਧਰੇ ਪੁੱਠੇ ਚਮਗਿੱਦੜਾਂ ਵਤ ਟੰਗੇ ਕਾਲੇ ਰੁੱਖ ਕਿਸਮਤਾ ਵਾਲੇ ਤੇ ਫਲ ਖਾਂਦੇ ਰੰਗ ਵਰੰਗੇ ਕੋਈ ਕੋਈ ਸੁਪਨਾ ਕਰਮਾ ਸੇਤੀ ਕਦੇ ਕਦੇ ਸੱਚ ਬਣ ਕੇ ਲੰਗੇ ਕਿਸੇ ਕਿਸੇ ਚਿਹਰੇ ਚੋਂ ਸਾਨੂੰ ਸੁਪਨ ਸਰਪਣੀ ਆ ਕੇ ਡੰਗੇ ਉਸ ਦਾ ਡੰਗਿਆ ਕੁਝ ਨਾ ਮੰਗੇ ਮੰਗੇ ਤਾਂ ਉਹਦੀ ਸ਼ੋ ਨੋ ਮੰਗੇ ਦਿਨ ਦੀਵੀ ਜਾਂ ਸੋਨਾ ਮੰਗੇ ਪਰ ਨਾ ਸ਼ੋ ਨਾ ਸੋਨਾ ਮਿਲਦਾ ਉਮਰ ਸਾਡੀ ਤੁਖ ਤੁਖ ਲੰਗੇ ਸਾਡੀ ਦੇਹੀ ਸਾਡੇ ਸਾਹ ਤੋਂ ਇੱਕ ਦਿਨ ਨੀਮੀ ਪਾ ਕੇ ਲੰਗੇ ਸਾਡਾ ਸੂਰਜ ਸਾਥੋਂ ਸੰਗੇ ਸਲਵਾਨ ਹਾਂ ਮਿੱਤਰ ਤੂੰ ਸੱਚ ਕਹਿੰਦਾ ਹੈ ਹੁਣ ਤਾਂ ਸੂਰਜ ਢਲ ਚਲਿਆ ਸੀ ਧੁੱਪ ਦਾ ਬਾਲਣ ਬੜ ਚਲਿਆ ਸੀ ਸਪਨਾ ਸਰਪਣੀ ਵਾਲਾ ਸੁਪਨਾ ਹੁਣ ਮਿੱਟੀ ਵਿੱਚ ਰਲ ਚਲਿਆ ਸੀ ਪਰ ਕੱਲ ਸੁਪਨਾ ਅੱਖੀ ਤੱਕ ਕੇ ਮੈਨੂੰ ਮੁੜ ਕੇ ਛਲ ਚਲਿਆ ਹੈ ਮੇਰੀ ਮੈਕ ਵਿਸ਼ੁੰਨੀ ਰੂਹ ਤੇ ਮੜ ਕੋਈ ਚੇਤਰ ਮਲ ਚਲ ਰਿਹਾ ਹੈ ਵਰਮਨ ਮੈਂ ਬੜ ਪਾਗਾ ਇਸ ਮਿੱਟੀ ਚੋ ਜੇ ਤੇਰਾ ਸੁਪਨਾ ਤੈਨੂੰ ਲੱਭੇ ਕਿਹੜੀ ਰੂਪਬਤੀ ਹੈ ਐਸੀ ਮੈਨੂੰ ਵੀ ਕੁਝ ਪਤਾ ਤਾਂ ਲੱਗੇ ਸਲਵਾਨ ਹਾਂ ਮੇਤਰ ਉਹ ਕਿਰਨ ਜਹੀ ਜੋ ਸੁੱਤ ਅਣੀਂਦੇ ਨੈਣਾ ਵਾਲੀ ਕੋ ਕੋ ਲੰਮੇ ਵਾਲਾਂ ਵਾਲੀ ਨੀਮ ਉਦਾਸੇ ਅੰਗਾਾਂ ਵਾਲੀ ਦੁੱਧ ਦੀ ਤੋਤੇ ਰੰਗਾਂ ਵਾਲੀ ਲੰਮ ਸਲੰਮੀ ਚੰਦਨ ਗੇਲੀ ਭਾਰੇ ਜੈ ਨਤੰਬਾਂ ਵਾਲੀ ਮੋਤੀ ਵੰਨੇ ਧੰਡਾਂ ਵਾਲੀ ਲੂਣਾ ਜਿਹੜੀ ਕੱਲ ਉਤਸਵ ਵਿੱਚ ਚੁਣੀ ਸੀ ਜੁਗਤੀ ਸੰਗਾਾਂ ਵਾਲੀ ਸੁਪਨ ਸਰਪਣੀ ਢੰਗਾਾਂ ਵਾਲੀ ਵਰਮਨ ਲੂਣਾ ਬਾਰੂ ਸ਼ੂਦਰ ਦੀ ਸੀ ਸੋਣੀ ਚੰਚਲ ਕੋਮਲ ਅੰਗੀ ਪਰ ਪਿਛਲੇ ਜਨਮਾਂ ਦਾ ਫਲ ਹੈ ਜਿਵੇਂ ਅpsra ਪਰ ਪਿਟ ਅੰਗੀ ਮਧਰਾ ਦੇ ਵਿੱਚ ਜਿਉਂ ਜਲ ਗੰਗੀ ਸ਼ੂਦਰ ਨਾਰ ਕਿਸੇ ਰਾਜੇ ਦੀ ਸੰਭਵਨਾ ਹੋਵੇ ਅਰਤੰਗੀ ਸਲਵਾਨ ਜੇ ਲੂਣਾ ਸ਼ੂਦਰ ਦੀ ਤੀ ਹੈ નિર્ਦੋਸ਼ੀ ਦਾ ਦੋਸ਼ ਵੀ ਕੀ ਹੈ ਵਰਮਨ ਦੋਸ਼ ਦੋਸ਼ ਤਾਂ ਉਸ ਦੇ ਕਰਮਾਂ ਦਾ ਹੈ ਜਾਂ ਫਿਰ ਪਿਛਲੇ ਜਨਮਾਂ ਦਾ ਹੈ ਸਲਵਾਨ ਨਹੀਂ ਨਹੀਂ ਕੁਝ ਦੋਸ਼ ਨਾ ਉਸ ਦਾ ਦੋਸ਼ ਤਾਂ ਸਾਡੇ ਪਰਮਾ ਦਾ ਹੈ ਜਾਂ ਫਿਰ ਸਾਡੇ ਧਰਮਾਂ ਦਾ ਹੈ ਧਰਮ ਜੋ ਸਾਨੂੰ ਇਹ ਕਹਿੰਦੇ ਨੇ ਮੰਦਰਾਂ ਦੇ ਵਿੱਚ ਸੰਖ ਬਚਾਵੋ ਵਟਿਆਂ ਦੇ ਵਿੱਚ ਸਰਦਾ ਰੱਖੋ ਪੱਥਰਾਂ ਅੱਗੇ ਧੂਫ ਤਖਾਵੋ ਪਰ ਜੇ ਮਾਨਵ ਮਰਦਾ ਹੋਵੇ ਮਰਦੇ ਮੂੰਹ ਵਿੱਚ ਬੂੰਦ ਨਾ ਪਾਵੋ ਇੱਕ ਦੂਜੇ ਦੇ ਲਹੂਆਂ ਦੇ ਵਿੱਚ ਆਪਣੇ ਆਪਣੇ ਹੱਥ ਡਬੋਵੋ ਉਹਦੇ ਮਾਨਵ ਜੋਗਾ ਰੜਕੇ ਖੇਤੀ ਰੱਜਕੇ ਕੋਜ ਉਗਾਵੋ ਤਵਾ ਰੇਖ ਦੀ ਛਾਤੀ ਉੱਤੇ ਰੰਗਾ ਵਾਲੇ ਨਾਗ ਲੜਾਵੋ ਸਮਿਆਂ ਦੇ ਸ਼ਮਸ਼ਾਨ ਘਾਟ ਤੇ ਆਪਣੀ ਆਪਣੀ ਮੜੀ ਬਣਾਵੋ ਕਿਹੜਾ ਧਰਮ ਤੇ ਕਿਹੜਾ ਰੰਗ ਹੈ ਸੰਗ ਮਰ ਮਰ ਦੇ ਖੋਤਵੇ ਲਾਵੋ ਧਰਮ ਤਾਂ ਮੇਰੇ ਮਿੱਤਰ ਉਹ ਹੈ ਜੋ ਨਾ ਲਹੂ ਦਾ ਰੰਗ ਪਛਾਣੇ ਜੋ ਸਬਨਾ ਨੂੰ ਇੱਕ ਕਰ ਜਾਣੇ ਮਾਨਵ ਦੀ ਪੀੜਾ ਨੂੰ ਸਮਝੇ ਮਾਨਵ ਦੀ ਪੀੜਾ ਨੂੰ ਜਾਣੇ ਅਸੀਂ ਤਾਂ ਸੱਜਣ ਸਭ ਛੂਦਰ ਹਾਂ ਪੈਟ ਅੰਗੇ ਤੇ ਸੋਹਜ ਵਿਹੂਣੇ ਵਖ ਵਖ ਲਹੂਆਂ ਦੇ ਰੰਗ ਲੈ ਕੇ ਧਰਮਾ ਵੇੜੇ ਕਰੀਏ ਟੂਣੇ ਕਰਮ ਵਿ슌ਨੇ ਜਨਮ ਵਿਹੂਣੇ ਉੱਤੋਂ ਮਿੱਠੇ ਵਿੱਚੋਂ ਲੂਣੇ ਕੱਲ ਜੋ ਮਿੱਤਰ ਦਿਉ ਮਰਿਆ ਸੀ ਕੀ ਉਹ ਮੁੜ ਕੇ ਅੱਜ ਮਰ ਸਕਦਾ ਜਾਂ ਜੋ ਕੱਲ ਨੂੰ ਮਰਨਾ ਹਾਲੇ ਕਿਸੇ ਵੀ ਹੀਲੇ ਅੱਜ ਮਰ ਸਕਦਾ ਅੱਜ ਦਾ ਦਿਉ ਤਾਂ ਸੱਜਣ ਮੇਰੇ ਅੱਜ ਚੜ ਸਕਦਾ ਅੱਜ ਮਰ ਸਕਦਾ ਬੀਤੇ ਜਨਮਾਂ ਦੇ ਕਰਮਾਂ ਦਾ ਦੋਸ਼ ਕਿਸੇ ਸਿਰ ਕਿੰਜ ਚੜ ਸਕਦਾ ਜੋ ਮਰਿਆ ਸੋ ਮਰ ਚੁੱਕਾ ਹੈ ਜੋ ਜਿਉਂਦਾ ਸੋ ਮਰ ਜਾਵੇਗਾ ਜਾਂ ਜੋ ਜੰਮਣਾ ਵੀ ਹੈ ਹਾਲੇ ਉਹ ਵੀ ਸੂਰਜ ਠਰ ਜਾਵੇਗਾ ਭੂਤ ਭਵਿੱਖ ਦਾ नाग ਨਾ ਸੰਭਵ ਅੱਜ ਦੀ ਧੁੱਪ ਨੂੰ ਲੜ ਜਾਵੇਗਾ ਵਰਮਨ ਮਨ ਦਾ ਧੁੱਪ ਨੂੰ 나ਗ ਨਾਲ ਲੜਸੀ ਅੱਜ ਦਾ ਦਿਓ ਨਾ ਉਸ ਤੋਂ ਮਰਸੀ ਪਰ ਕਰਮਾਂ ਦੇ ਨਾਗਾ ਅੱਗੇ ਕੋਈ ਮਾਂਦਰੀ ਕੀ ਕਣ ਖੜਸੀ ਕਰਮ ਤਾਂ ਐਸੇ 나ਗ ਜ਼ਰੀਲੇ ਜੋ ਸਮਿਆਂ ਤੋਂ ਜਾਣ ਨਾ ਕੀਲੇ ਇਹ ਜਨਮਾਂ ਤੱਕ ਪਿੱਛਾ ਕਰਦੇ ਕਿਸੇ ਵੀ ਹੀਲੇ ਕਿਸੇ ਵਸੀਲੇ ਅਸੀਂ ਹਾਂ ਕੋਖ ਦੀ ਜੂਨ ਹੰਡਾਉਂਦੇ ਇਹ ਤਾਂ ਉੱਥੇ ਵੀ ਆ ਜਾਂਦੇ ਅਸੀਂ ਜਨਮੀਏ ਇਹ ਜੰਮ ਪੈਂਦੇ ਇਹ ਸਾਡੇ ਮੱਥੇ ਵਿੱਚ ਰਹਿੰਦੇ ਨੇਤ ਸਾਡੀ ਕਿਸਮਤ ਨੂੰ ਡੰਗਦੇ ਵਿਸ਼ ਕੋੜਦੇ ਮौज ਮਨਾਉਂਦੇ ਸਲਵਾਨ ਇਹ ਤੂੰ ਨਹੀਂ ਤੇਰਾ ਪਰਮ ਬੋਲਦਾ ਤੇਰਾ ਸੀਮਤ ਧਰਮ ਬੋਲਦਾ ਵਰਮਨ ਜੇ ਇਹ ਮੇਰਾ ਪਰਮ ਬੋਲਦਾ ਜਾਂ ਕੋਈ ਸੀਮਤ ਧਰਮ ਬੋਲਦਾ ਤਾਂ ਮੈਂ ਕਹਿੰਦਾ ਤੇਰੇ ਅੰਦਰ ਕਾਮ ਸਮੁੰਦਰ ਪਿਆ ਖੋਲਦਾ ਸੁਪਨੇ ਦੀ ਸਪਣੀ ਦਾ ਕਾਲਾ ਤੇਰੇ ਅੰਦਰ ਜ਼ਹਿਰ ਬੋਲਦਾ ਸਲਵਾਨ ਨਹੀਂ ਨਹੀਂ ਇਹ ਕਾਮ ਨਹੀਂ ਹੈ ਮੇਰੇ ਅੰਦਰ ਤਾਂ ਮੇਰੇ ਸੱਜਣ ਕੋਈ ਐਸਾ ਸ਼ੈਤਾਨ ਨਹੀਂ ਹੈ ਮੇਰੇ ਅੰਦਰ ਤਾਂ ਮੇਰੇ ਮਿੱਤਰ ਸਦਾ ਬਗਾਵਤ ਹੈ ਇੱਕ ਤੁਖਦੀ ਕਿਉਂ ਧਰਮ ਦੇ ਨਾਂ ਤੇ ਦੁਨੀਆ ਇੱਕ ਦੂਜੇ ਦੇ ਮੂੰਹ ਤੇ ਥੁੱਕਦੀ ਕਿਉਂ ਮਾਨਵ ਨੂੰ ਨਫ਼ਰਤ ਕਰਦੀ ਜੰਮੀ ਮਾਨਵ ਦੇਹੀ ਕੋਖਦੀ ਪਰਮਾ ਵਾਲੇ ਵਿਹੋ ਚੱਕਰ ਤੋਂ ਕਿਉਂ ਇਸ ਦੀ ਜਾਨ ਨਾ ਛੁੱਟਦੀ ਬਾਕੀ ਸੁਪਨ ਸਰਪਣੀ ਬਾਰੇ ਮੈਂ ਮੇਰੇ ਮਿੱਤਰ ਤਰਲੇ ਪਾਂਦਾ ਮੈਂ ਤਾਂ ਵਰਿਆਂ ਤੋਂ ਮੇਰੇ ਸੱਜਣ ਧੁੱਪਾਂ ਸ਼ਾਮਾਂ ਦੀ ਜੂਨ ਹੰਡਾਂਦਾ ਜੇ ਮੇਰੀ ਝੋਲੀ ਤੋਂ ਨਾ ਪਾਈ ਆਪਣਾ ਸੂਰਜ ਆਪ ਬਜਾਂਦਾ ਵਰਮਨ ਮੇਰੇ ਸੱਜਣ ਇਹ ਕੀ ਕਹਿੰਦਾ ਹੈ ਭੇਟ ਟੰਗੀ ਲਈ ਨੀਵਾ ਪਾਉਂਦਾ ਤੂੰ ਉਸ ਨੂੰ ਅਰਦੰਗੀ ਨਾ ਚੁਣ ਮਿਲ ਸਕਦਾ ਹੈ ਬਾਕੀ ਜੋ ਚਾਹੁੰਦਾ ਹੈ ਭੇਟ ਟੰਗੀ ਦਾ ਸੋਚਾ ਪਿੰਡਾ ਆ ਜਾਂਦਾ ਹੈ ਜੇ ਤੂੰ ਕਹਿੰਦਾ ਸਲਵਾਨ ਨਹੀਂ ਨਹੀਂ ਮੈਂ ਇਹ ਨਹੀਂ ਚਾਹੁੰਦਾ ਨਾ ਐਸਾ ਮੈਂ ਪਾਪ ਕਮਾਇਆ ਨਾ ਐਸਾ ਮੈਂ ਪਾਪ ਕਮਾਉਂਦਾ ਮੈਂ ਤਾਂ ਸੁਪਨ ਸਿਰਪਣੀ ਦਾ ਬਸ ਜਨਮ ਜਨਮ ਲਈ ਸਾਥ ਹਾਂ ਮੰਗਦਾ ਜਨਮ ਜਨਮ ਲਈ ਸਾਥ ਹਾਂ ਚਾਹੁੰਦਾ ਰਾਜੇ ਵਰਮਨ ਦੀ ਪਤਨੀ ਕੁੰਤ ਕਮਰੇ ਵਿੱਚ ਪ੍ਰਵੇਸ਼ ਕਰਦੀ ਹੈ ਤੇ ਵਰਮਨ ਨੂੰ ਸੰਬੋਧਨ ਕਰਦੀ ਹੈ ਕੁੰਤ ਨਮਸਕਾਰ ਹੋਏ ਸਵਾਮੀ ਮੇਰੇ ਬਾਰ ਦੇ ਉੱਲੇ ਖੜੀ ਖੜੀ ਮੈਂ ਸੁਣ ਚੁੱਕੀ ਵਿਖਿਆਨ ਬਥੇਰਾ ਮੇਰੇ ਸੁਆਮੀ ਨੀਰ ਜੇ ਗੰਦਾ ਗੰਗਾ ਤਾਈ ਆ ਮਿਲ ਜਾਵੇ ਉਹ ਸਾਰਾ ਗੰਗਾ ਕਹਿਲਾਵੇ ਪੂਜਣ ਹਾਰਾ ਹੀ ਹੋ ਜਾਵੇ ਕਿਉਂ ਸੰਭਵ ਨਾ ਜੇਕਰ ਲੂਣਾ ਵੀਰ ਮੇਰੇ ਦੇ ਲੜ ਲੱਗ ਜਾਵੇ ਕਿਉਂ ਕਰ ਮੁੜ ਸ਼ੂਦਰ ਕਹਿਲਾਵੇ ਵਰਮਨ ਚਾਤਰਕ ਸਵਾਤ ਬੂੰਦ ਹੀ ਪੀਵੇ ਉਹ ਤਾਂ ਗੰਗਾ ਕਦੇ ਨਾ ਜਾਵੇ ਲੱਖਾ ਪਵਿੱਤਰ ਹੋਵਣ ਪਾਣੀ ਉਹ ਨਾ ਉਸ ਨੂੰ ਜੀਵ ਛਾਵੇ ਬੇਸ਼ੱਕ ਕਾਗ ਨੇ ਕਾਲੇ ਹੁੰਦੇ ਪਰ ਕਦੇ ਕੋਇਲ ਨਾ ਕਹਿਲਾਵੇ ਕੁੰਤ ਬੇਸ਼ੱਕ ਕੋਇਲਾ ਕਾਗ ਨਾ ਕਾਲੇ ਪਰ ਕੋਇਲਾ ਦੇ ਬੱਚੇ ਪਾਲੇ ਸੰਭਵ ਹੈ ਵੀਰੇ ਕਰ ਲੂਣਾ ਮੁੜ ਕੇ 부ਜਿਆ ਸੂਰਜ ਬਾਲੇ ਵਰਮਨ ਮੈਂ ਚਾਹਦਾ ਸੂਰਜ ਬੜ ਜਾਵੇ ਪਰ ਖੋਰੇ ਕਿਉ ਲੱਜਿਆ ਆਵੇ ਉਦੋਂ ਪੁਰੀਏ ਕੀ ਆਖਣਗੇ ਇਛਰਾਂ ਤਾਈ ਜੰਮਣ ਵਾਲੇ ਡਰਦਾ ਕੋਈ ਹਰਫ ਨਾ ਆਵੇ ਸਲਵਾਨ ਹਰਫ ਤੁਸਾਂ ਤੇ ਤਦ ਆਵੇਗਾ ਜਦ ਸਲਵਾਨ ਵੀ ਮਰ ਜਾਵੇਗਾ ਵਰਮਨ ਇਹ ਇਛਰਾਂ ਸੰਗ ਵੀ ਅਨਿਆ ਹੈ ਉਹ ਤੇਰੇ ਵੇੜੇ ਦੀ ਛਾਂ ਹੈ ਤੇ ਤੇਰੇ ਪੁੱਤਰ ਦੀ ਮਾਂ ਹੈ ਨਾਰੀ ਜਦ ਇੱਕ ਮਾਂ ਬਣ ਜਾਵੇ ਨਾਰੀ ਨਹੀਂ ਬੇਜੀਬੀ ਗਾਂ ਹੈ ਕੁੰਤ ਨਾਰੀ ਨਰ ਦਾ ਉਹ ਗਹਿਣਾ ਹੈ ਨਰ ਦੇ ਗਲ ਵਿੱਚ ਤਾਂ ਰਹਿਣਾ ਹੈ ਜੇ ਨਰ ਨੂੰ ਉਸ ਮੋਹ ਲੈਣਾ ਹੈ ਪਰ ਜੇ ਨਰ ਨੂੰ ਮੋਹ ਨਹੀਂ ਸਕਦੀ ਤਾਂ ਉਹ ਨਾਰੀ ਹੋ ਨਹੀਂ ਸਕਦੀ ਅਗਨ ਸਰਪਣੀ ਹੋ ਸਕਦੀ ਹੈ ਸੁਪਨ ਸਰਪਣੀ ਹੋ ਨਹੀਂ ਸਕਦੀ ਇਹਦੇ ਨਾਲੋਂ ਅਗਨ ਸਰਪਣੀ ਚੰਗਾ ਹੈ ਜੇਕਰ ਮਰ ਜਾਵੇ ਮੁੜ ਨਾਰੀ ਦੀ ਜੂਨ ਨਾ ਆਵੇ ਵਰਮਨ ਕੁੰਤੇ ਪਰ ਹਰ ਅਗਨ ਸਰਪਣੀ ਸੁਪਨ ਸਰਪਣੀ ਵੀ ਹੈ ਹੁੰਦੀ ਜੇ ਇੱਕ ਅੱਖ ਲਈ ਨਿਰਾਕੋਜ ਹੈ ਦੂਜੀ ਲਈ ਸੋਜ ਹੈ ਹੁੰਦੀ ਰਤੀ ਦੀ ਨੀਂਦਰ ਚੋਂ ਟੁੱਟਾ ਹਰ ਨਾਰੀ ਸੁਪਨਾ ਹੈ ਹੁੰਦੀ ਪਰ ਜੇ ਤੁਸੀਂ ਬੜੇ ਇੱਛਕ ਹੋ ਕਹੋ ਮੰਤਰੀ ਤਾਈਂ ਜਾ ਕੇ 바ਰੂ ਦੇ ਕਰ ਜਾ ਕਹਿ ਆਵੋ ਕਿ ਉਹ ਧੀ ਦਾ ਕਾਜ ਰਚਾਵੇ ਤੇ ਮੇਰੇ ਮਿੱਤਰ ਦੇ ਲੜ ਲਾਵੇ ਜੋ ਮੰਗੇ